ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਬਾਰੇ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਸ਼ੇਰ ਦਾ ਬਿਆਨ ਕਿਹਾ ਕੈਨੇਡੀਅਨਸ ਦੀ ਗ੍ਰਿਫਤਾਰੀ ਤੋਂ ਬਾਅਦ ਚੀਨ ਨਾਲ ਸਥਿਤੀ ਮੁਸ਼ਕਿਲ ਵਿੱਚ। ਮਾਈਕ ਪੋਂਪੀਓ ਦਾ ਬਿਆਨ ਕਿਹਾ ਚੀਨ ਨੇ 2 ਕੈਨੇਡੀਅਨਸ ਨੂੰ ਗੈਰ ਕਾਨੂੰਨੀ ਤੌਰ ਤੇ ਕੀਤਾ ਗ੍ਰਿਫਤਾਰ। ਟਰੂਡੋ ਤੇ ਸ਼ੀਅਰ ਨੇ ਸੰਸਦ ਦੇ ਸੈਂਟਰ ਬਲਾਕ ਨੂੰ ਦਿੱਤੀ ਵਧਾਈ। ਅਮਰੀਕੀ ਸੈਨੇਟ ਵਿੱਚ ਖਸ਼ੋਗੀ ਤੇ ਯਮਨ ਸੰਕਟ ਤੇ ਟਰੰਪ ਤੇ ਸਾਊਦੀ ਦੀ ਹੋਈ ਨਿੰਦਾ। ਜਰਮਨੀ ਵਿੱਚ ਹੁਣ ਜਨਮ ਸਰਟੀਫਿਕੇਟ ਵਿੱਚ ਮਿਲੇਗਾ 3rd ਜੈਂਡਰ ਦਾ ਆਪਸ਼ਨ। ਚੀਨੀ ਵਿਦੇਸ਼ ਮੰਤਰੀ ਅਗਲੇ ਹਫ਼ਤੇ ਜਾਣਗੇ ਭਾਰਤ। ਤੇ ਹੁਣ ਲੋਕ ਕਰਦੇ ਮੁੱਖ ਖਬਰਾਂ ਵੱਲ। ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਦਾ ਕਹਿਣਾ ਹੈ ਕਿ ਇੱਕ US ਦੇ ਸਪੁਰਦਗੀ ਦੀ ਬੇਨਤੀ ਦੇ ਜਵਾਬ ਵਿੱਚ ਚੀਨ ਦੇ ਇੱਕ ਕਾਰਜਕਾਰੀ ਦੀ ਵੈਨਕੂਵਰ ਦੀ ਗ੍ਰਿਫਤਾਰੀ ਦੇ ਮੱਦੇਨਜ਼ਰ ਚੀਨ ਵਿੱਚ ਇੱਕ ਕੈਨੇਡੀਅਨ ਦੀ ਹਿਰਾਸਤ ਤੋਂ ਬਾਅਦ ਉੱਥੇ ਇੱਕ ਪਰੇਸ਼ਾਨੀ ਵਾਲੀ ਆਲਮੀ ਗਤੀਸ਼ੀਲ ਮਾਹੌਲ ਉੱਭਰ ਰਿਹਾ ਹੈ। ਸ਼ੀਅਰ ਨੇ ਕਿਹਾ ਕਿ ਹੁਣ ਕੈਨੇਡੀਅਨਸ ਦੀ ਗ੍ਰਿਫਤਾਰੀ ਤੋਂ ਬਾਅਦ ਚੀਨ ਨਾਲ ਮੁਸ਼ਕਿਲ ਸਥਿਤੀ ਬਣੀ ਹੋਈ ਹੈ। ਉਹਨਾਂ ਕਿਹਾ ਮੈਨੂੰ ਉਮੀਦ ਹੈ ਕਿ ਕੈਨੇਡੀਅਨਸ ਅਤੇ ਇੱਕ ਡਿਪਲੋਮੈਟ ਦੇ ਅਸੀਂ ਜਲਦ ਹੀ ਸੰਪਰਕ ਵਿੱਚ ਆ ਜਾਵਾਂਗੇ। ਚੀਨ ਦੀ ਟੈਕਨੋਲੋਜੀ ਕੰਪਨੀ ਹਵਾਈ ਦੀ ਚੀਫ ਫਾਈਨੈਂਸ਼ੀਅਲ ਆਫਿਸਰ CFO ਮੇਂਗ ਵਾਨਿਓ ਦੀ ਕੈਨੇਡਾ ਵਿੱਚ ਹੋਈ ਗ੍ਰਿਫਤਾਰੀ ਕਾਰਨ ਦੋਹਾਂ ਦੇਸ਼ਾਂ ਵਿੱਚ ਮਤਭੇਦ ਵਧਦਾ ਜਾ ਰਿਹਾ ਹੈ। ਹਾਲਾਂਕਿ ਮੇਂਗ ਨੂੰ ਮੰਗਲਵਾਰ ਨੂੰ ਕੈਨੇਡਾ ਦੀ ਅਦਾਲਤ ਤੋਂ ਜ਼ਮਾਨਤ ਮਿਲ ਗਈ ਸੀ। ਚੀਨ ਨੇ ਵੀਰਵਾਰ ਨੂੰ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਕੈਨੇਡਾ ਦੇ 2 ਨਾਗਰਿਕਾਂ ਦੀ ਉਹਨਾਂ ਸਰਗਰਮੀਆਂ ਵਿੱਚ ਸ਼ਾਮਿਲ ਹੋਣ ਦੀ ਜਾਂਚ ਕੀਤੀ ਜਾ ਰਹੀ ਹੈ ਜਿਸ ਤੋਂ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਸਾਬਕਾ ਕੂਟਨੀਤਿਕ ਮਾਈਕਲ ਕੋਵਰਿਜ ਅਤੇ ਕਾਰੋਬਾਰੀ ਮਾਈਕਲ ਸਪਾਵੋਰਡ ਨੂੰ ਲਾਜ਼ਮੀ ਉਪਾਅ ਤਹਿਤ ਹਿਰਾਸਤ ਵਿੱਚ ਰੱਖਿਆ ਗਿਆ। This is very concerning, and it's quite clear that we're entering into some very difficult and very serious, into a very difficult and serious situation with China, given what's going on. So, it's up to the government to make sure that any Canadian citizen overseas has proper access to consular authorities, and I hope that this is being communicated to the Chinese officials. Do you think Donald Trump has thrown Canada under the bus after asking for this arrest, then Canada complying, and now saying he would politically interfere in the case? Well, I do think that the global dynamic is very concerning for Canada when we look at what's happened in the past several months with some of our traditional allies. So, there are new threats facing the world, and Canada needs serious leadership to be able to navigate through them. ਤੇ ਉਧਰ ਰਾਸ਼ਟਰੀ ਸੁਰੱਖਿਆ ਲਈ ਖਤਰਾ ਪੈਦਾ ਕਰਨ ਵਾਲੀਆਂ ਗਤੀਵਿਧੀਆਂ ਵਿੱਚ ਸ਼ਾਮਿਲ ਹੋਣ ਦੇ ਸ਼ੱਕ ਵਿੱਚ 2 ਕੈਨੇਡੀਅਨ ਨਾਗਰਿਕਾਂ ਨੂੰ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਇਸ ਗੱਲ ਦੀ ਆਲੋਚਨਾ ਕਰ ਰਹੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਮਾਮਲੇ ਸੰਬੰਧੀ ਚੀਨ ਨਾਲ ਨੇਵ ਅਪਰੋਚ ਰੱਖ ਰਹੇ ਹਨ। ਉਹਨਾਂ ਮਤਲਬ ਉਹ ਇੱਕ ਸਧਾਰਨ ਅਪਰੋਚ ਰੱਖ ਰਹੇ ਨੇ। ਸ਼ੀਅਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਚਾਈਨੀਜ਼ ਅਥਾਰਟੀਜ਼ ਦੁਆਰਾ 2 ਕੈਨੇਡੀਅਨਸ ਨੂੰ ਹਿਰਾਸਤ ਵਿੱਚ ਰੱਖਣਾ ਇਸ ਗੱਲ ਦਾ ਪ੍ਰਮਾਣ ਹੈ ਕਿ ਚੀਨ ਨਾਲ ਲਿਬਰਲ ਸਰਕਾਰ ਦਾ ਸਧਾਰਨ ਪਹੁੰਚ ਕੰਮ ਨਹੀਂ ਕਰ ਰਿਹਾ। ਚੀਨ ਨੇ ਕਿਹਾ ਕਿ ਕੈਨੇਡਾ ਨੂੰ ਇਸ ਮੁੱਦੇ ਦੇ ਦੁਆਲੇ ਇਕਜੁੱਟ ਹੋਣ ਦੀ ਜ਼ਰੂਰਤ ਹੈ। ਚੀਨੀ ਸਰਕਾਰ ਨੂੰ ਇੱਕ ਸਪਸ਼ਟ ਸੰਦੇਸ਼ ਭੇਜਣ ਦੀ ਜ਼ਰੂਰਤ ਹੈ ਕਿ ਇਹ ਬਿਲਕੁਲ ਅਸਵੀਕਾਰਯੋਗ ਹੈ ਕਿ ਚੀਨ ਦੀ ਮਿੱਟੀ ਤੇ ਕੈਨੇਡੀਅਨ ਨਾਗਰਿਕ ਨਾਲ ਇਸ ਤਰ੍ਹਾਂ ਦਾ ਵਰਤਾਓ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਪਿਛਲੇ 2 ਹਫ਼ਤਿਆਂ ਵਿੱਚ ਸਿੱਧੀ ਗੱਲਬਾਤ ਨਹੀਂ ਕੀਤੀ ਹੈ। ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਬੁਲਾਰੇ ਚਾਂਟਲ ਗੈਗਨਨ ਨੇ ਕਿਹਾ ਕਿ ਦੋਵੇਂ ਨੇਤਾਵਾਂ ਨੇ ਬੁਨੋਸ ਏਅਰਸ ਵਿੱਚ G20 ਦੀ ਮੀਟਿੰਗ ਵਿੱਚ ਇੱਕ ਦੂਜੇ ਨੂੰ ਮਿਲੇ ਪਰ ਸੰਪਰਕ ਨਹੀਂ ਕੀਤਾ। ਮੇਂਗ ਦੀ ਗ੍ਰਿਫਤਾਰੀ ਦੇ ਕੈਨੇਡਾ ਨੂੰ ਅਮਰੀਕਾ ਅਤੇ ਚੀਨ ਦਰਮਿਆਨ ਵੱਧ ਰਹੇ ਵਪਾਰਕ ਤਣਾਅ ਦੇ ਵਿਚਕਾਰ ਰੱਖ ਦਿੱਤਾ। ਸਥਿਤੀ ਨੂੰ ਦੇਖਦੇ ਕੈਨੇਡਾ ਅਤੇ ਚੀਨ ਦਰਮਿਆਨ ਕੂਟਨੀਤਿਕ ਚਰਚਾ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਇਹ ਟਰੂਡੋ ਬਹੁਤ ਛੇਤੀ ਸ਼ੁਰੂ ਕਰ ਦੇਣਾ ਚਾਹੀਦਾ ਹੈ। ਚੀਨੀ ਰਾਸ਼ਟਰਪਤੀ ਨੂੰ ਇੱਕ ਉੱਚ ਪੱਧਰੀ ਸੰਦੇਸ਼ ਭੇਜਣ ਲਈ ਕਿਹਾ ਗਿਆ ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਸੰਦੇਸ਼ ਕੀ ਹੋਣਾ ਚਾਹੀਦਾ। It's incredibly important that we have an independent system where police agencies make decisions based on evidence and the rule of law, not political interference. We also need to make sure that we unequivocally denounce any type of repercussions to Canadians on foreign soil in China as a result of the actions of independent police agencies here. That message has to be sent loudly and clearly by this government to the government of China. And I believe that this situation demonstrates that Justin Trudeau's naive approach to relations with China isn't working. We
look at the decisions that he has made to appease the Chinese government in the past, waiving national security reviews of important takeovers of Canadian companies that have sensitive technology, his refusal to clearly and unequivocally state whether or not Huawei will be able to participate in the 5G spectrum option, something conservatives oppose. These are all examples where his naive approach to China has now, we now find ourselves in a situation where we have Canadian citizens on foreign soil detained in a government that has pursued a policy of appeasement, putting us in a position where we don't have the leverage that we might otherwise have. ਤੇ ਅਮਰੀਕੀ ਵਿਦੇਸ਼ ਮੰਤਰੀ ਮਾਈਕ ਪੋਂਪੀਓ ਦਾ ਕਹਿਣਾ ਹੈ ਕਿ ਚੀਨ ਵਿੱਚ 2 ਕੈਨੇਡੀਅਨ ਨਾਗਰਿਕਾਂ ਦੀ ਹਿਰਾਸਤ ਗੈਰ ਕਾਨੂੰਨੀ ਹੈ ਤੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਪੋਂਪੀਓ ਨੇ ਵਾਸ਼ਿੰਗਟਨ ਡੀਸੀ ਵਿੱਚ ਵਿਦੇਸ਼ ਮਾਮਲਿਆਂ ਦੇ ਮੰਤਰੀ ਕ੍ਰਿਸਟੀਆ ਫਰੀਲੈਂਡ, ਅਮਰੀਕੀ ਵਿਦੇਸ਼ ਮੰਤਰੀ ਜੇਮਸ ਮੈਟਿਸ ਅਤੇ ਰੱਖਿਆ ਮੰਤਰੀ ਹਰਜੀਤ ਸੱਜਣ ਨਾਲ ਇੱਕ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਇਹ ਟਿੱਪਣੀ ਕੀਤੀ ਹੈ। ਪੋਂਪੀਓ ਨੇ ਕੈਨੇਡੀਅਨਸ ਦੀ ਸੁਰੱਖਿਆ ਵਾਪਸੀ ਬਾਰੇ ਯਕੀਨੀ ਬਣਾਉਣ ਲਈ ਵੀ ਕੰਮ ਕਰਨ ਦਾ ਵਾਅਦਾ ਕੀਤਾ। ਅਮਰੀਕਾ ਹਮੇਸ਼ਾ ਨਿਆਂ ਲਈ ਖੜਾ ਹੈ, ਉਹ ਭਾਵੇਂ ਸਾਡੇ ਦੇਸ਼ ਦੇ ਨਾਗਰਿਕ ਹਨ ਜਾਂ ਦੂਜੇ ਦੇਸ਼ ਦੇ ਨਾਗਰਿਕ। ਅਸੀਂ ਦੁਨੀਆ ਦੇ ਸਾਰੇ ਦੇਸ਼ਾਂ ਨੂੰ ਹੋਰਨਾਂ ਨਾਗਰਿਕਾਂ ਨਾਲ ਠੀਕ ਢੰਗ ਨਾਲ ਪੇਸ਼ ਆਉਣ ਦੀ ਬੇਨਤੀ ਕਰਦੇ ਹਾਂ। ਸਾਬਕਾ ਕੂਟਨੀਤਕ ਮਾਈਕਲ ਕੋਵਰਿਜ ਅਤੇ ਕਾਰੋਬਾਰੀ ਮਾਈਕਲ ਸਪਾਵੋਰ ਨੂੰ ਲਾਜ਼ਮੀ ਉਪਾਅ ਤਹਿਤ ਹਿਰਾਸਤ ਵਿੱਚ ਰੱਖਿਆ ਗਿਆ। I can say this. The unlawful detention of 2 Canadian citizens is unacceptable. They ought to be returned. The United States has stood for that, whether they're our citizens or citizens of other countries. We ask all nations of the world to treat other citizens properly, and the detention of these 2 Canadian citizens in China ought to end. I don't see it that way. The United States is engaged in an extradition process. Ms. Meng traveled to Canada. The Canadians have taken her into custody, now released her on bail pending extradition, an extradition hearing. We'll continue to engage through legal processes to get the just outcome that's connected to that. We have a set of trade discussions that are ongoing with the Chinese. As the Chinese have said, we're working on that while all the other issues, not just this particular issue, we have lots of complicated issues going on with China today all around the world. And we work on each of those to get good outcomes for the people of the United States of America and respecting the rule of law each step along the way. We'll do that here as well. And I just want to say and reassure all Canadians, but especially the family and friends of Mr. Kovrig, Mr. Sapor, this is a huge priority for our government. We are extremely seized of this issue. We care for, we fight for all Canadians detained abroad. ਤੇ ਉਧਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਅਤੇ ਹੋਰ ਸੰਸਦ ਮੈਂਬਰਾਂ ਨੇ ਬੁੱਧਵਾਰ ਨੂੰ ਪਾਰਲੀਮੈਂਟ ਹਿੱਲ ਦੇ ਸੈਂਟਰ ਬਲਾਕ ਨੂੰ ਬੰਦ ਹੋਣ ਤੇ ਅਲਵਿਦਾ ਕਿਹਾ। 10 ਸਾਲਾਂ ਦੇ ਮੁਰੰਮਤ ਹੋਣ ਤੋਂ ਪਹਿਲਾਂ ਉਹਨਾਂ ਨੇ ਇਸ ਬਲਾਕ ਨੂੰ ਵਿਦਾਈ ਦਿੱਤੀ ਹੈ। ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਇਸ ਨੂੰ ਇੱਕ ਇਮਾਰਤ ਤੋਂ ਵੱਧ ਕਹਿੰਦੇ ਨੇ। ਸੰਸਦ ਦੇ ਕੇਂਦਰ ਬਲਾਕ ਨੂੰ ਇਸ ਸਾਲ ਦੇ ਲਈ ਬੰਦ ਕਰਨਾ ਹੋਵੇਗਾ ਕਿਉਂਕਿ ਜਨਤਕ ਸੇਵਾਵਾਂ ਤੇ ਕੈਨੇਡਾ ਲੋਕਤੰਤਰ ਦੇ ਦੇਸ਼ ਦੇ ਸਭ ਤੋਂ ਵੱਧ ਪਛਾਣਨ ਸੰਕੇਤ ਨੂੰ ਬਹਾਲ ਕਰਨ ਅਤੇ ਇਸ ਨੂੰ ਅਪਗ੍ਰੇਡ ਕਰਨ ਲਈ ਤਿਆਰ ਹਨ। ਤਾਂਬੇ ਦੀਆਂ ਛੱਤਾਂ, ਸਟੀਲ ਦਾ ਢਾਂਚਾ, ਇਮਾਰਤ ਪ੍ਰਣਾਲੀਆਂ ਨੂੰ ਆਪ ਵਿੱਚ ਇਮਾਰਤ ਦੇ ਹਰ ਪਹਿਲੂ ਨੂੰ ਬਾਹਰੀ ਪੱਥਰ ਸ਼ੈਲ ਤੋਂ ਅਪਗ੍ਰੇਡ ਕੀਤਾ ਜਾ ਰਿਹਾ ਹੈ। When you think about this room and all it's seen, these stones witnessed Winston Churchill speaking to Canadians. The stained glass windows reverberated with the voice of John F. Kennedy Jr. The benches upon which we lean supported us through debates on repatriating the Constitution and free trade. These lights shone down on Malala Yousafzai. This carpet was walked on by Barack Obama. Really? This is just a room, Mr. Speaker. This is just a place. It's a lovely room. It's a lovely place. It's filled with history and stories. But this is not the center of our democracy. Democracy happens whenever MPs gather, roll up their sleeves, get to work on building a better future for Canadians. When we meet in committee rooms, when we meet in caucus rooms, when we meet around a cabinet table and think about what Canadians hope for and dream of and are concerned about and respond to that. Wherever we gather to talk about the responsibility we have been entrusted, however momentarily, to deliver a better Canada for Canadians, a better world for future generations. That is where democracy happens.
ਤੇ ਕੈਨੇਡਾ ਤੇ ਅਮਰੀਕਾ ਵਿੱਚ ਈਮੇਲਸ ਅਤੇ ਫੋਨ ਕਾਲ ਜਰੀਏ ਕਈ ਥਾਵਾਂ ਤੇ ਬੰਬ ਹਮਲਿਆਂ ਦੀਆਂ ਧਮਕੀਆਂ ਮਿਲ ਰਹੀਆਂ ਨੇ। ਇਸ ਸੰਬੰਧ ਵਿੱਚ ਦੋਹਾਂ ਮੁਲਕਾਂ ਦੇ ਪ੍ਰਮੁੱਖ ਸ਼ਹਿਰ ਹਾਈ ਅਲਰਟ ਤੇ ਹਨ। ਧਮਕੀਆਂ ਕਾਰਨ ਲੋਕ ਵੀ ਦਹਿਸ਼ਤ ਵਿੱਚ ਹਨ। ਜ਼ਿਆਦਾਤਰ ਥਾਵਾਂ ਤੇ ਧਮਕੀਆਂ ਬੇਬੁਨਿਆਦ ਸਾਬਿਤ ਹੋਈਆਂ ਹਨ। ਇਸੇ ਤਰ੍ਹਾਂ ਦੀ ਮਿਲੀ ਧਮਕੀ ਦੇ ਤਹਿਤ ਟੋਰਾਂਟੋ ਦੇ ਡਾਊਨਟਾਊਨ ਕਿੰਗ ਮੈਟਰੋ ਸਟੇਸ਼ਨ ਨੂੰ ਖਾਲੀ ਕਰਵਾਇਆ ਗਿਆ। ਫਾਇਰ ਫਾਈਟਰਸ ਤੇ ਬੰਬ ਰੋਕੂ ਦਸਤਾ ਵੀ ਪੂਰੀ ਤਿਆਰੀ ਨਾਲ ਇਸ ਮੌਕੇ ਪਹੁੰਚਿਆ। ਪੂਰੇ ਕੈਨੇਡਾ ਤੇ ਅਮਰੀਕਾ ਦੇ ਸ਼ਹਿਰਾਂ ਵਿੱਚ ਪੁਲਿਸ ਨੇ ਈਮੇਲ ਕੀਤੀਆਂ ਬੰਬ ਧਮਕੀਆਂ ਦੀ ਜਾਂਚ ਕੀਤੀ, ਪਰ ਆਖਿਰ ਵਿੱਚ ਸਾਰੀਆਂ ਬੇਬੁਨਿਆਦ ਪਾਈਆਂ ਗਈਆਂ। ਕੁਝ ਈਮੇਲਸ ਦੀ ਹੈਡਲਾਈਨ ਸੀ 2 ਵਾਰ ਸੋਚੋ। ਟੋਰਾਂਟੋ ਪੁਲਿਸ ਨੇ ਕਿਹਾ ਕਿ ਸ਼ਹਿਰ ਦੇ ਕਈ ਖੇਤਰਾਂ ਵਿੱਚ ਮਿਲੀਆਂ ਬੰਬ ਧਮਕੀਆਂ ਦੀਆਂ ਅਫਵਾਹਾਂ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਵਿੱਚ ਡਾਊਨਟਾਊਨ ਕਿੰਗ ਸਬਵੇ ਸਟੇਸ਼ਨ ਦੀ ਵੀ ਜਾਂਚ ਸ਼ਾਮਿਲ ਹੈ। ਜਾਂਚ ਪੂਰੀ ਹੋਣ ਦੇ 1 ਘੰਟੇ ਦੇ ਅੰਦਰ ਹੀ ਰੇਲ ਸੇਵਾਵਾਂ ਨੂੰ ਮੁੜ ਸ਼ੁਰੂ ਕਰ ਦਿੱਤਾ ਗਿਆ। ਮੌਂਟਰੀਅਲ ਖੇਤਰ ਦੀ ਪੁਲਿਸ ਦਾ ਕਹਿਣਾ ਕਿ ਉਸਨੇ ਘੱਟ ਤੋਂ ਘੱਟ 5 ਕਾਰੋਬਾਰਾਂ ਵਿਰੁੱਧ ਮਿਲੀਆਂ ਅਫਵਾਹਾਂ ਤੇ ਕਾਰਵਾਈ ਕੀਤੀ ਹੈ। ਉਧਰ ਆਟਵਾ, ਵਿਨੀਪੈਗ, ਕੈਲਗਰੀ ਅਤੇ ਐਡਮਿੰਟਨ ਵਿੱਚ ਵੀ ਪੁਲਿਸ ਨੇ ਦੇਸ਼ ਦੇ ਇਨ੍ਹਾਂ ਛੋਟੇ ਸ਼ਹਿਰਾਂ ਵਿੱਚ ਵੀ ਇਨ੍ਹਾਂ ਅਫਵਾਹਾਂ ਨਾਲ ਸੰਬੰਧਿਤ ਘਟਨਾਵਾਂ ਦਾ ਸਾਹਮਣਾ ਕੀਤਾ। ਬ੍ਰਿਟਿਸ਼ ਕੋਲੰਬੀਆ ਵਿੱਚ ਵੈਨਕੂਵਰ ਦੇ ਸੰਯੁਕਤ ਰਾਸ਼ਟਰ ਦੇ ਕੌਂਸੂਲੇਟ ਨੇ ਇੱਕ ਬਿਆਨ ਵਿੱਚ ਕਿਹਾ ਕਿ ਉਹ ਸੂਬੇ ਵਿੱਚ ਬਣੇ 15 ਬੰਬ ਧਮਾਕੇ ਦੇ ਖਤਰਿਆਂ ਤੋਂ ਜਾਣੂ ਸਨ। ਵੈਨਕੂਵਰ ਪੁਲਿਸ ਨੇ ਕਿਹਾ ਕਿ ਉਹ ਵੀ ਸ਼ਹਿਰ ਵਿੱਚ ਪ੍ਰਾਪਤ ਕਈ ਖਤਰਨਾਕ ਈਮੇਲ ਧਮਕੀਆਂ ਤੋਂ ਜਾਣੂ ਸਨ। ਇੱਕ ਬਿਆਨ ਵਿੱਚ ਪਬਲਿਕ ਸੇਫਟੀ ਕੈਨੇਡਾ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਇਹਨਾਂ ਧਮਕੀਆਂ ਨੂੰ ਬੇਬੁਨਿਆਦ ਮੰਨਣ ਤੋਂ ਪਹਿਲਾਂ ਸਥਾਨਕ ਕਾਨੂੰਨ ਲਾਗੂ ਕਰਨ ਦੀ ਦਿਸ਼ਾ ਦੀ ਪਾਲਣਾ ਕਰਨ ਅਤੇ ਕੁਝ ਵੀ ਸ਼ੱਕੀ ਹੋਣ ਤੇ ਉਹਨਾਂ ਨੂੰ ਰਿਪੋਰਟ ਕਰਨ। ਇਸੇ ਤਰ੍ਹਾਂ ਦੀਆਂ ਧਮਕੀਆਂ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਵਿੱਚ ਮਿਲ ਰਹੀਆਂ, ਜਿਸ ਕਾਰਨ ਕੁਝ ਅਮਰੀਕੀ ਸਕੂਲਾਂ ਨੂੰ ਜਲਦੀ ਬੰਦ ਕਰ ਦਿੱਤਾ ਗਿਆ, ਜਦਕਿ ਬਾਕੀਆਂ ਨੂੰ ਧਮਕੀ ਦੇ ਡਰ ਨਾਲ ਖਾਲੀ ਕਰਵਾ ਲਿਆ ਗਿਆ। The call started around 10 o'clock or 11 o'clock this morning, and they've been continuing throughout the day. We've sent our officers out to investigate every single one. I don't know what number we're at now. I can tell you we're above 10. Above 10. All over the city, different organizations, mostly private business or buildings. This massive hoax of sending bitcoins to get information where the potential bomb is, that's a hoax, and there is no coincidence that it's across North America. I think this is orchestrated by more than one single person in a basement. This is orchestrated by a group, a web, no pun intended, of organizers around the world. From the several messages that we have actually examined today, we can see different IP addresses and different routings. We see it from parts of Asia, parts of Europe, and parts of the Middle East. So again, it doesn't mean that that's necessarily where the cyber criminals are coming from, but we can see that the messages are being routed from there. It's all about extorting businesses. It's all about getting as much bang for the buck as you can. You'd be surprised how many potential organizations would actually take this claim seriously and would send them money. We had 4 clients today that contacted us, and 3 of them were actually asking if we can arrange for a payment. And we told them, hold on, you don't need to pay, this is a scam. ਇਸ ਦਾ ਵੇਲਾ ਹੋ ਚੁੱਕਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਤੁਸੀਂ ਬਣ ਰਹੋ ਸਾਡੇ ਨਾਲ। ब्रेक तो बाद ਤੁਹਾਡਾ ਮੁੜ ਤੋਂ ਸਵਾਗਤ ਹੈ ਤੇ ਹੁਣ ਰੁਕ ਕਰਦੇ ਹਾਂ ਅਗਲੀ ਖਬਰ ਵੱਲ। ਉਧਰ ਸੈਨੇਟ ਨੇ ਸਾਊਦੀ ਅਰਬ ਖਿਲਾਫ ਪਾਏ ਇੱਕ ਤੋਂ ਬਾਅਦ ਇੱਕ ਵੋਟ ਵਿੱਚ ਪੱਤਰਕਾਰ ਜਮਾਲ ਖਸ਼ੋਗੀ ਦੀ ਮੌਤ ਨੂੰ ਲੈ ਕੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਰੁਖ ਦੀ ਨਿੰਦਾ ਕੀਤੀ ਤੇ ਲੰਬੇ ਸਮੇਂ ਤੋਂ ਸਹਿਯੋਗੀ ਰਹੇ ਇਸ ਪੱਛਮੀ ਏਸ਼ੀਆਈ ਦੇਸ਼ ਨੂੰ ਲੈ ਕੇ ਨਵਾਂ ਵਹਿਮ ਪੈਦਾ ਕੀਤੇ ਜਾਣ ਦਾ ਸੰਕੇਤ ਦਿੱਤਾ। ਹਾਲਾਂਕਿ ਪੇਸ਼ ਇਹ ਪ੍ਰਸਤਾਵ ਸੰਕੇਤਿਕ ਸਨ, ਪਰ ਇਹ ਦਿਖਾਉਂਦੇ ਸਨ ਕਿ ਸੈਨੇਟਰ ਟਰੰਪ ਪ੍ਰਸ਼ਾਸਨ ਦੀ ਵਿਦੇਸ਼ ਨੀਤੀ ਤੇ ਸਾਊਦੀ ਅਰਬ ਦੇ ਨਾਲ ਸਬੰਧਾਂ ਦੀ ਨਿਗਰਾਨੀ ਤੇ ਜ਼ੋਰ ਪਾਉਣਾ ਚਾਹੁੰਦੇ ਨੇ। ਨਾਲ ਹੀ ਇਹ ਖਸ਼ੋਗੀ ਦੇ ਕਤਲ ਤੋਂ ਬਾਅਦ ਪੈਦਾ ਹੋਈ ਸਥਿਤੀ ਨੂੰ ਸੈਨੇਟ ਵਿੱਚ ਸੰਭਾਲ ਸਕਣ ਵਿੱਚ ਟਰੰਪ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਵਿੱਚ ਹੋਈ ਚੁੱਕ ਵੱਲ ਵੀ ਇਸ਼ਾਰਾ ਕਰਦੇ ਹਨ। ਇੱਕ ਉਪਾਅ ਵਿੱਚ ਸੁਝਾਅ ਦਿੱਤਾ ਗਿਆ ਕਿ ਅਮਰੀਕਾ ਯਮਨ ਯੁੱਧ ਲਈ ਸਾਊਦੀ ਅਰਬ ਨੂੰ ਦਿੱਤਾ ਜਾ ਰਿਹਾ ਆਪਣਾ ਸਹਿਯੋਗ ਖਤਮ ਕਰ ਦੇਣ। ਉੱਥੇ ਹੀ ਹੋਰਾਂ ਨੇ ਖਸ਼ੋਗੀ ਦੀ ਮੌਤ ਦੇ ਲਈ ਸਾਊਦੀ ਅਰਬ ਦੇ ਵਲੀ ਅਹਿਦ ਮੁਹੰਮਦ ਬਿਨ ਸਲਮਾਨ ਨੂੰ ਜ਼ਿੰਮੇਵਾਰ ਠਹਿਰਾਇਆ। ਟਰੰਪ ਪ੍ਰਸ਼ਾਸਨ ਨੇ ਇਹਨਾਂ ਦੋਵਾਂ ਪ੍ਰਸਤਾਵਾਂ ਦਾ ਜ਼ੋਰਦਾਰ ਵਿਰੋਧ ਕੀਤਾ ਤੇ ਰਾਸ਼ਟਰਪਤੀ ਦੇ ਸੰਭਾਵਿਤ ਵੋਟ ਦੀ ਗੱਲ ਕਹੀ ਹੈ। At an historic moment
here in the United States Senate. And I want to thank all of the senators who, in a very bipartisan way, have come together to say that the United States will no longer participate in the Saudi-led intervention in Yemen, which has caused the worst humanitarian crisis on earth, with 85,000 children already starving to death. I want to thank the gentleman from Vermont and other senators who have tried to do all they can to make sure that we hold Saudi leadership accountable over the course of this and maintain our norms of acceptable behavior. The Senate believes Crown Prince Mohammed bin Salman is responsible for the murder of Jamal Khashoggi. That, regardless of all of my other concerns about language, is the central essence of what the chairman is going to do. I think it's incredibly important for the Senate to speak on that issue. I want to reiterate what the ranking member just said. This is now unanimously, the United States Senate has said that Crown Prince Mohammed bin Salman is responsible for the murder of Jamal Khashoggi. तो उधर जर्मनी की संसद ने जन्म सर्टिफिकेट विच थर्ड जेंडर ऑप्शन चुनन की मंजूरी देने वाले कानून ਨੂੰ शुक्रवार ਨੂੰ मंजूरी प्रदान कर ਦਿੱਤੀ ਹੈ। ਇਹ ਆਪਸ਼ਨ ਉਹਨਾਂ ਲੋਕਾਂ ਨੂੰ ਦਿੱਤਾ ਗਿਆ ਜੋ ਸਪਸ਼ਟ ਰੂਪ ਵਿੱਚ ਨਾ ਪੁਰਸ਼ ਹੁੰਦੇ ਹਨ ਨਾ ਹੀ ਔਰਤ। ਚਾਂਸਲਰ ਐਂਜਲਾ ਮਰਕਲ ਦੇ ਖੱਬੇ ਪੱਖੀ ਤਾਲਮੇਲ ਗਠਬੰਧਨ ਨੇ ਥਰਡ ਜੈਂਡਰ ਵਿੱਚ ਪੈਦਾ ਹੋਏ ਬੱਚੇ ਨੂੰ ਵੱਖ ਕਰਨ ਦੇ ਤੌਰ ਤੇ ਰਜਿਸਟਰ ਕਰਨ ਦੀ ਮਨਜ਼ੂਰੀ ਦੇਣ ਵਾਲਾ ਕਾਨੂੰਨ ਪਾਸ ਕੀਤਾ ਹੈ। ਇਹ ਨਵਾਂ ਕਾਨੂੰਨ ਨਵੰਬਰ 2017 ਵਿੱਚ ਜਰਮਨੀ ਦੀ ਚੋਟੀ ਦੀ ਅਦਾਲਤ ਦੇ ਫੈਸਲੇ ਦੇ ਅਨੁਰੂਪ ਹੈ। ਉਹ ਆਦੇਸ਼ ਵਿੱਚ ਕਿਹਾ ਗਿਆ ਸੀ ਕਿ ਸਿਵਲ ਦਰਜੇ ਨੂੰ ਲੈ ਕੇ ਮੌਜੂਦਾ ਥਰਡ ਜੈਂਡਰ ਦੇ ਲੋਕਾਂ ਖਿਲਾਫ ਭੇਦਭਾਵ ਪੂਰਾ ਹੋ ਗਿਆ। ਅਦਾਲਤ ਨੇ ਇਸ ਗੱਲ ਤੇ ਧਿਆਨ ਦਿੱਤਾ ਕਿ ਇੱਕ ਵਿਅਕਤੀ ਨੂੰ ਲੈਂਗਿਕ ਪਛਾਣ ਉਸਦੇ ਮੂਲ ਅਧਿਕਾਰ ਦੇ ਤਹਿਤ ਸੁਰੱਖਿਅਤ ਹੈ। ਤੇ ਫੇਸਬੁੱਕ ਨੇ ਉਸ ਬਗ ਲਈ ਮਾਫੀ ਮੰਗੀ ਹੈ ਜਿਸ ਨਾਲ ਉਪਭੋਗਤਾਵਾਂ ਦੀਆਂ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆ ਸਕਦੀਆਂ ਨੇ ਜਿਨ੍ਹਾਂ ਨੂੰ ਉਹਨਾਂ ਨੇ ਕਦੇ ਸਾਂਝਾ ਨਹੀਂ ਕੀਤਾ। ਇਸ ਬਗ ਨਾਲ ਥਰਡ ਪਾਰਟੀ ਐਪਲੀਕੇਸ਼ਨ ਦੇ ਜ਼ਰੀਏ 12 ਦਿਨ ਦੇ ਅੰਦਰ 68 ਲੱਖ ਲੋਕਾਂ ਦੇ ਅਕਾਊਂਟ ਪ੍ਰਭਾਵਿਤ ਹੋਏ ਹਨ। ਫੇਸਬੁੱਕ ਦਾ ਕਹਿਣਾ ਹੈ ਕਿ ਥਰਡ ਪਾਰਟੀ ਐਪ ਨੂੰ ਉਪਭੋਗਤਾਵਾਂ ਦੀਆਂ ਤਸਵੀਰਾਂ ਤੱਕ ਪਹੁੰਚਣ ਦੀ ਮਨਜ਼ੂਰੀ ਦੇਣ ਦੌਰਾਨ ਇਹ ਪੁੱਲ 13 ਸਤੰਬਰ ਤੋਂ 25 ਸਤੰਬਰ ਵਿਚਾਲੇ ਹੋਵੇਗੀ ਤੇ ਇੰਜੀਨੀਅਰ ਟਾਮਰ ਬੌਰ ਨੇ ਕਿਹਾ ਕਿ ਜਦੋਂ ਕੋਈ ਵਿਅਕਤੀ ਫੇਸਬੁੱਕ ਤੇ ਆਪਣੀ ਫੋਟੋ ਤੱਕ ਪਹੁੰਚਣ ਲਈ ਕਿਸੇ ਐਪ ਨੂੰ ਮਨਜ਼ੂਰੀ ਦਿੰਦਾ ਹੈ ਤਾਂ ਅਸੀਂ ਅਕਸਰ ਅਜਿਹੇ ਐਪਸ ਨੂੰ ਲੋਕਾਂ ਵੱਲੋਂ ਉਹਨਾਂ ਦੀ ਟਾਈਮਲਾਈਨ ਤੇ ਸਾਂਝਾ ਕੀਤੇ ਗਏ ਫੋਟੋ ਤੱਕ ਪਹੁੰਚਣ ਦੀ ਮਨਜ਼ੂਰੀ ਦੇ ਦਿੰਦੇ ਹਾਂ। ਉਹਨਾਂ ਕਿਹਾ ਕਿ ਇਸ ਕੇਸ ਵਿੱਚ ਬਗ ਨੇ ਡਿਵੈਲਪਰਸ ਨੂੰ ਅਜਿਹੇ ਫੋਟੋ ਤੱਕ ਪਹੁੰਚਣ ਦੀ ਮਨਜ਼ੂਰੀ ਦਿੱਤੀ ਸੀ ਜਿਨ੍ਹਾਂ ਨੂੰ ਲੋਕਾਂ ਨੇ ਮਾਰਕੀਟ ਪਲੇਸ ਸਟੋਰੇਜ ਤੋਂ ਸਾਂਝਾ ਕੀਤਾ ਸੀ। तो उधर चीनी विदेश मंत्री वांग यी अगले हफ्ते भारत दौरे ते जाणगे। ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰਾਸ਼ਟਰਪਤੀ ਸ਼ੀ ਦੇ ਵਿਚਾਲੇ ਬੜੀ ਸਹਿਮਤੀ ਤੋਂ ਬਾਅਦ ਪਹਿਲੇ ਉੱਚ ਪੱਧਰੀ ਚੀਨ ਭਾਰਤ ਪੀਪਲਸ ਟੂ ਪੀਪਲ ਮੈਕੈਨਿਜ਼ਮ ਵਿੱਚ ਸ਼ਾਮਿਲ ਹੋਣ ਲਈ ਆ ਰਹੇ ਨੇ। ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਇਸ ਦਾ ਐਲਾਨ ਕੀਤਾ। ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਲੂ ਕਾਂਗ ਨੇ ਮੀਡੀਆ ਨੂੰ ਦੱਸਿਆ ਕਿ ਆਪਣੇ ਦੌਰੇ ਦੌਰਾਨ 21 ਤੋਂ 24 ਦਸੰਬਰ ਦੇ ਵਿਚਾਲੇ ਵਾਂਗ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨਾਲ ਬੈਠਕ ਦੀ ਸਹਿ ਪ੍ਰਧਾਨਗੀ ਕਰਨਗੇ ਤੇ ਇਸ ਸਾਲ ਜੂਨ ਵਿੱਚ ਸ਼ੰਘਾਈ ਸਹਿਯੋਗ ਸੰਗਠਨ ਦੀ ਬੈਠਕ ਵਿੱਚ ਕਿੰਗਦਾਓ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰਾਸ਼ਟਰਪਤੀ ਸ਼ੀ ਦੀ ਮੁਲਾਕਾਤ ਦੌਰਾਨ ਦੋਹਾਂ ਦੇਸ਼ਾਂ ਨੇ ਪੀਪਲਸ ਟੂ ਪੀਪਲ ਮੈਕੈਨਿਜ਼ਮ ਬਣਾਉਣ ਦਾ ਫੈਸਲਾ ਕੀਤਾ ਸੀ। ਤੇ ਉਧਰ ਅਮਰੀਕਾ ਦੇ ਇੱਕ ਸੀਨੀਅਰ ਡਿਪਲੋਮੈਟ ਨੇ ਕਿਹਾ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਨੂੰ ਇੱਕ ਸੱਚਾ ਮਿੱਤਰ ਦੱਸਿਆ। ਉਹਨਾਂ ਨੇ ਅਮਰੀਕਾ ਵੱਲੋਂ ਬੀਤੇ 2 ਸਾਲਾਂ ਵਿੱਚ ਭਾਰਤ ਦੇ ਨਾਲ ਸਬੰਧ ਮਜ਼ਬੂਤ ਕਰਨ ਲਈ ਚੁੱਕੇ ਗਏ ਕਦਮਾਂ ਦਾ ਹਵਾਲਾ ਦਿੱਤਾ। ਦੱਖਣੀ ਤੇ ਮੱਧ ਏਸ਼ੀਆ ਦੇ ਲਈ ਪ੍ਰਧਾਨ ਉਪ ਸਹਾਇਕ ਵਿਦੇਸ਼ ਮੰਤਰੀ ਐਲਿਸ ਵੇਲਜ਼ ਨੇ ਇਹ ਟਿੱਪਣੀ ਵਿਦੇਸ਼ ਮੰਤਰਾਲੇ ਵੱਲੋਂ ਅਮਰੀਕਾ ਵਿੱਚ ਭਾਰਤ ਦੇ ਸਾਬਕਾ ਰਾਜਦੂਤ ਤੇਜ ਸਿੰਘ ਸਰਨਾ ਦੇ ਸਨਮਾਨ ਵਿੱਚ ਆਯੋਜਿਤ ਵਿਦਾਈ ਪ੍ਰੋਗਰਾਮ ਵਿੱਚ ਕੀਤੀ। ਉਹਨਾਂ ਕਿਹਾ ਕਿ ਰਾਸ਼ਟਰਪਤੀ ਟਰੰਪ ਭਾਰਤ ਨੂੰ ਸੱਚਾ ਮਿੱਤਰ ਮੰਨਦੇ ਨੇ। ਵਿਦੇਸ਼ ਮੰਤਰੀ ਮਾਈਕ ਪੋਂਪੀਓ ਨੇ ਅਮਰੀਕਾ ਭਾਰਤ ਦੁਵੱਲੇ ਸੰਬੰਧਾਂ ਬਾਰੇ ਕਿਹਾ ਕਿ ਇਹ ਰਿਸ਼ਤਾ ਸਾਡੇ ਮੁੱਲਾਂ ਨਾਲ ਗਹਿਰਾਈ ਨਾਲ ਜੁੜਿਆ ਹੋਇਆ ਹੈ। ਵਿਦਾਈ ਪ੍ਰੋਗਰਾਮ ਵਿੱਚ ਵਿਦੇਸ਼ ਮੰਤਰਾਲੇ ਤੇ ਵਾਈਟ ਹਾਊਸ ਦੇ ਸੀਨੀਅਰ ਅਧਿਕਾਰੀ ਮੌਜੂਦ ਸਨ। ਵੇਲਜ਼ ਨੇ ਕਿਹਾ ਕਿ ਸਰਨਾ ਦਾ ਅਮਰੀਕਾ ਵਿੱਚ ਕਾਰਜਕਾਲ ਬਿਹਤਰੀਨ ਰਿਹਾ। ਭਾਰਤ ਵਿਦੇਸ਼ ਸੇਵਾ ਵਿੱਚ ਉਹਨਾਂ ਦਾ 38 ਸਾਲਾਂ ਦਾ ਕੈਰੀਅਰ ਰਿਹਾ। ਸਰਨਾ 5 ਨਵੰਬਰ 2016 ਨੂੰ ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਬਣੇ ਰਹੇ ਸਨ।
ਤੇ ਅੰਤਰਰਾਸ਼ਟਰੀ ਮੁਦਰਾ ਫੰਡ IMF ਪਾਕਿਸਤਾਨ ਨੂੰ ਕੋਈ ਵੀ ਕਰਜ਼ ਦੇਣ ਤੋਂ ਪਹਿਲਾਂ ਉਸ ਦਾ ਕਰਜ਼ ਭੁਗਤਾਨ ਸਮਰੱਥਾ ਵਿਸ਼ਲੇਸ਼ਣ ਕਰੇਗਾ। IMF ਦੇ ਇੱਕ ਸੀਨੀਅਰ ਅਧਿਕਾਰੀ ਨੇ ਇਹ ਗੱਲ ਦੀ ਜਾਣਕਾਰੀ ਦਿੱਤੀ ਹੈ। ਅਸਲ ਵਿੱਚ ਪਾਕਿਸਤਾਨ ਨੇ IMF ਤੋਂ $8 ਅਰਬ ਦੇ ਰਾਹਤ ਪੈਕੇਜ ਦੀ ਮੰਗ ਕੀਤੀ ਹੈ। ਇਸ ਸੰਬੰਧ ਵਿੱਚ ਉਸ ਦੀ ਚਿੰਤਾ ਇਹ ਹੈ ਕਿ ਕਿਤੇ ਪਾਕਿਸਤਾਨ ਇਸ ਰਾਸ਼ੀ ਦੀ ਵਰਤੋਂ ਆਪਣੇ ਉੱਪਰ ਚੀਨ ਦੇ ਕਰਜ਼ ਨੂੰ ਘੱਟ ਕਰਨ ਲਈ ਨਾ ਕਰੇ। ਅਜਿਹੇ ਵਿੱਚ IMF ਵੱਲੋਂ ਉਸ ਦੇ ਕਰਜ਼ ਭੁਗਤਾਨ ਸਮਰੱਥਾ ਦੀ ਡੂੰਘੇ ਤਰੀਕੇ ਨਾਲ ਤਫਤੀਸ਼ ਕਰਨ ਦੀ ਗੱਲ ਕਾਫੀ ਮਹੱਤਵਪੂਰਨ ਹੋ ਜਾਂਦੀ ਹੈ। ਪਾਕਿਸਤਾਨ ਨੇ ਇਸ ਰਾਹਤ ਪੈਕੇਜ ਦੀ ਮੰਗ ਆਪਣੇ ਨਕਦੀ ਸੰਕਟ ਅਤੇ ਭੁਗਤਾਨ ਸੰਕਟ ਤੋਂ ਨਜਿੱਠਣ ਲਈ ਕੀਤੀ ਹੈ। ਉਸ ਦੀ ਅਰਥ ਵਿਵਸਥਾ ਹਾਲੇ ਵੀ ਮਾੜੇ ਦੌਰ ਵਿੱਚ ਹੈ। IMF ਦੇ ਸੰਚਾਰ ਨਿਰਦੇਸ਼ਕ ਗੈਰੀ ਨੇ ਪੱਤਰਕਾਰ ਸੰਮੇਲਨ ਵਿੱਚ ਕਿਹਾ ਕਿ ਕਿਸੇ ਦੇਸ਼ ਦੀ ਕਰਜ਼ ਸਮਰੱਥਾ ਦਾ ਉਚਿਤ ਮੁਲਾਂਕਣ ਕਰਾਉਣ ਲਈ ਉਸ ਦੇਸ਼ ਦੇ ਕਰਜ਼ ਤੇ ਪਾਰਦਰਸ਼ਤਾ ਲਾਜ਼ਮੀ ਤੱਤ ਹੈ। ਜਦੋਂ ਵੀ ਅਸੀਂ ਆਪਣੇ ਮੈਂਬਰ ਦੇਸ਼ਾਂ ਨਾਲ ਇਸ ਤਰ੍ਹਾਂ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਹੁੰਦੇ ਹਾਂ ਤਾਂ ਇਸ ਤਰ੍ਹਾਂ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਤਾਂ ਪਾਕਿਸਤਾਨ ਦੇ ਮਾਮਲੇ ਵਿੱਚ ਵੀ ਕਰਾਂਗੇ। ਤੇ ਆਸਟ੍ਰੇਲੀਆ ਦੇ ਪੂਰਬੀ ਵਿਕਟੋਰੀਆ ਵਿੱਚ ਤੇਜ਼ ਵਰਖਾ ਕਾਰਨ ਅਚਾਨਕ ਆਏ ਹੜ੍ਹ ਕਾਰਨ ਕਈ ਲੋਕ ਫਸ ਗਏ ਤੇ ਬਚਾਅ ਕਾਰਜ ਵਿੱਚ ਲੱਗੇ ਕਰਮਚਾਰੀਆਂ ਵੱਲੋਂ ਫਸੇ 100 ਤੋਂ ਜ਼ਿਆਦਾ ਲੋਕਾਂ ਨੂੰ ਸੁਰੱਖਿਅਤ ਬਚਾ ਲਿਆ ਗਿਆ, ਜਿਨ੍ਹਾਂ ਵਿੱਚੋਂ 17 ਲੋਕਾਂ ਨੂੰ ਹੈਲੀਕਾਪਟਰ ਦੀ ਮਦਦ ਨਾਲ ਕੱਢਿਆ ਗਿਆ। ਆਸਟ੍ਰੇਲੀਆ ਦੇ ਮੌਸਮ ਵਿਭਾਗ ਨੇ ਸ਼ੁੱਕਰਵਾਰ ਨੂੰ ਅਗਲੇ 2-3 ਦਿਨਾਂ ਵਿੱਚ ਹੋਰ ਜ਼ਿਆਦਾ ਵਰਖਾ ਹੋਣ ਦੀ ਚੇਤਾਵਨੀ ਦਿੱਤੀ ਹੈ। ਪੂਰਬੀ ਸੂਬੇ ਵਿਕਟੋਰੀਆ ਵਿੱਚ ਤੇਜ਼ ਵਰਖਾ ਦੇ ਕਾਰਨ ਆਏ ਹੜ੍ਹ ਕਾਰਨ 100 ਤੋਂ ਵਧੇਰੇ ਲੋਕ ਸੁਰੱਖਿਅਤ ਥਾਵਾਂ ਤੇ ਫਸ ਗਏ ਨੇ। ਵਿਕਟੋਰੀਆ ਦੇ ਕਈ ਹਿੱਸਿਆਂ ਵਿੱਚ 1 ਘੰਟੇ ਤੋਂ ਵੀ ਘੱਟ ਸਮੇਂ ਵਿੱਚ ਇੰਨੀ ਤੇਜ਼ ਵਰਖਾ ਹੋਈ ਜੋ ਆਮ ਕਰਕੇ 1 ਮਹੀਨੇ ਵਿੱਚ ਹੁੰਦੀ ਹੈ। ਪ੍ਰਸ਼ਾਸਨ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਆਮ ਨਾਗਰਿਕ ਬਾਹਰ ਹੜ੍ਹ ਦੇ ਪਾਣੀ ਵਿੱਚ ਨਿਕਲਣ ਤੋਂ ਪਰਹੇਜ਼ ਕਰਨ। ਇਸ ਨਾਲ ਦੀਆਂ ਖਬਰਾਂ ਪਰ ਜਾਣ ਤੋਂ ਪਹਿਲਾਂ ਇੱਕ ਨਜ਼ਰ ਫਿਰ ਤੋਂ ਹੈਡਲਾਈਨਸ ਤੇ। ਸ਼ੀਰ ਦਾ ਬਿਆਨ ਕਿਹਾ ਕੈਨੇਡੀਅਨਸ ਦੀ ਗ੍ਰਿਫਤਾਰੀ ਤੋਂ ਬਾਅਦ ਚੀਨ ਨਾਲ ਸਥਿਤੀ ਮੁਸ਼ਕਿਲ ਵਿੱਚ। ਮਾਈਕ ਪੋਂਪੀਓ ਦਾ ਬਿਆਨ ਕਿਹਾ ਚੀਨ ਨੇ 2 ਕੈਨੇਡੀਅਨਸ ਨੂੰ ਗੈਰ ਕਾਨੂੰਨੀ ਤੌਰ ਤੇ ਕੀਤਾ ਗ੍ਰਿਫਤਾਰ। ਟਰੂਡੋ ਤੇ ਸ਼ੀਰ ਨੇ ਸੰਸਦ ਦੇ ਸੈਂਟਰ ਬਲਾਕ ਨੂੰ ਦਿੱਤੀ ਵਧਾਈ। ਅਮਰੀਕੀ ਸੈਨੇਟ ਵਿੱਚ ਖਸ਼ੋਗੀ ਤੇ ਯਮਨ ਸੰਕਟ ਤੇ ਟਰੰਪ ਤੇ ਸਾਊਦੀ ਦੀ ਹੋਈ ਨਿੰਦਾ। ਜਰਮਨੀ ਵਿੱਚ ਹੁਣ ਜਨਮ ਸਰਟੀਫਿਕੇਟ ਵਿੱਚ ਮਿਲੇਗਾ 3rd ਜੈਂਡਰ ਦਾ ਆਪਸ਼ਨ। ਚੀਨੀ ਵਿਦੇਸ਼ ਮੰਤਰੀ ਅਗਲੇ ਹਫ਼ਤੇ ਜਾਣਗੇ ਭਾਰਤ। ਦੇਸ਼ ਦੁਨੀਆ ਦੇ ਤਾਜ਼ਾ ਖਬਰਾਂ ਲਈ ਤੁਸੀਂ ਮੇਰੇ ਨਾਲ ਸਾਡੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।